ਕੁੜੀ ਦੇ ਪਿੱਛੇ ਵੱਡੇ ਭਰਾ ਦਾ ਕਤਲ ਕਰਨ ਵਾਲੇ ਛੋਟੇ ਭਰਾ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਰੱਖੜੀ ਵਾਲੇ ਦਿਨ ਛੋਟੇ ਭਰਾ ਦੇ ਵੱਲੋਂ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਦੇ ਵਿੱਚ ਕਤਲ ਕਰਨ ਤੋਂ ਬਾਅਦ ਲਾਸ਼ ਦੀ ਫੋਟੋ ਉਸਨੇ ਆਪਣੀ ਭੈਣ ਨੂੰ ਭੇਜੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਸਾਰਾ ਪਰਿਵਾਰ ਪਹੁੰਚਦਾ ਹੈ ਅਤੇ ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਜਦੋਂ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਜੋ ਦੋਸ਼ੀ ਸੀ ਛੋਟਾ ਭਰਾ ਜਿਸਨੇ ਆਪਣੇ ਵੱਡੇ ਭਰਾ ਦਾ ਕਤਲ ਕੀਤਾ ਸੀ ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਕਿਹਾ ਜਾ ਰਿਹਾ ਕਿ ਇਹ ਰੇਲ ਗੱਡੀ ਦੇ ਵਿੱਚ ਚੜ੍ਹ ਕੇ ਹਰਿਆਣੇ ਵੱਲ ਭੱਜ ਰਿਹਾ ਸੀ ਤੇ ਇਸ ਨੂੰ ਉੱਥੋਂ ਜਾ ਕੇ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤਾਂ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਕੁੜੀ ਦੇ ਪਿੱਛੇ ਛੋਟੇ ਭਰਾ ਨੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਦਰਅਸਲ ਕਿਹਾ ਜਾ ਰਿਹਾ ਕਿ ਵੱਡੇ ਭਰਾ ਦੀ ਇੱਕ ਕੁੜੀ ਦੇ ਨਾਲ ਗੱਲ ਸੀ ਤੇ ਛੋਟਾ ਭਰਾ ਵੀ ਉਸ ਕੁੜੀ ਦੇ ਨਾਲ ਗੱਲਾਂ ਕਰਦਾ ਸੀ ਫੋਨ ਤੇ ਇਸ ਤੋਂ ਬਾਅਦ ਦੇ ਵਿੱਚ ਬੜੇ ਭਰਾ ਨੇ ਛੋਟੇ ਨੂੰ ਕਈ ਵਾਰ ਸਮਝਾਇਆ ਪਰ ਇਹ ਜਦੋਂ ਨਹੀਂ ਸਮਝਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਇੱਕ ਦਿਨ ਵੱਡੇ ਭਰਾ ਦੇ ਵੱਲੋਂ ਇਸ ਦੇ ਨਾਲ ਗਾਲੀ ਗਲੋਚ ਕੀਤਾ ਜਾਂਦਾ। ਗੁੱਸੇ ਦੇ ਵਿੱਚ ਆਏ ਛੋਟੇ ਭਰਾ ਨੇ ਇੱਟਾਂ ਮਾਰ ਮਾਰ ਕੇ ਸਿਰ ਦੇ ਵਿੱਚ ਉਸਦਾ ਕਤਲ ਕਰ ਦਿੰਦਾ ਤੇ ਫਿਰ ਉਸੀ ਟਾਈਮ ਉਸਦੀ ਫੋਟੋ ਲਾਸ਼ ਦੀ ਆਪਣੇ ਭੈਣ ਨੂੰ ਭੇਜਦਾ ਜੋ ਕਿ ਲੁਧਿਆਣੇ ਦੇ ਵਿੱਚ ਰਹਿੰਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਭੈਣ ਜਦ ਮੌਕੇ ਦੇ ਉੱਤੇ ਪਹੁੰਚਦੀ ਹੈ ਤਾਂ ਛੋਟਾ ਭਰਾ ਉੱਥੋਂ ਫਰਾਰ ਹੋ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਹੈ। ਜਾਂਚ ਕਰਨ ਪਹੁੰਚੀ ਪੁਲਿਸ ਵੱਲੋਂ ਜਦੋਂ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਸਾਰਾ ਮਾਮਲਾ ਇਹ ਸਾਫ਼ ਹੋ ਜਾਂਦਾ ਅਤੇ ਹੁਣ ਗ੍ਰਿਫਤਾਰ ਕਰਕੇ ਉਸ ਛੋਟੇ ਭਰਾ ਨੂੰ ਲਿਆਂਦਾ ਗਿਆ ਅਤੇ ਜਦੋਂ ਉਹਨੂੰ ਮੀਡੀਆ ਦੇ ਕੈਮਰੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਸਦਾ ਕਹਿਣਾ ਸੀ ਭਾਬੀ ਮੰਨ ਕੇ ਉਸਦੇ ਨਾਲ ਗੱਲਾਂ ਕਰਦਾ ਸੀ, ਉਸਦਾ ਉਸਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ, ਪਰ ਵੱਡਾ ਭਰਾ ਜੋ ਆ ਉਸਦੇ ਨਾਲ ਗਾਲੀ ਗਲੋਚ ਕਰਦਾ ਸੀ ਕਿ ਉਹ ਫੋਨ 'ਤੇ ਉਸਦੇ ਨਾਲ ਗੱਲ ਨਾ ਕਰੇ ਅਤੇ ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਉਸਨੇ ਉਸਦਾ ਕਤਲ ਕਰ ਦਿੱਤਾ। ਤਾਂ ਦੱਸ ਦਈਏ ਕਿ ਹੁਣ ਇਹ ਘਟਨਾ ਤੋਂ ਬਾਅਦ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਾਜ਼ਿਲਕਾ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ ਜੋ ਉਹਨਾਂ ਨੇ ਦਾਰੂ ਪੀਤੀ ਹੋਈ ਸੀ। ਅੱਛਾ, ਤੇ ਉਹ ਡੈਡੀ ਨੂੰ ਕਾਲਾ ਕੱਟੀ ਜਾਂਦੇ ਤੇ ਮੈਂ ਕੁੜੀ ਦਾ ਕੀ ਮਾਮਲਾ? ਕੁੜੀ ਦਾ ਕੁੜੀ ਜੀ ਉਹਦੇ ਸਰ ਕੀ ਨਾਂ ਹੁੰਦਾ? ਕੋਮਲ। ਕਿਤੇ ਨਾਲ ਲਈ ਇਹ ਉਹਦੀ ਸਹੇਲੀ ਸੀ ਜੀ ਕਿ ਤੇਰੀ ਸੀ ਜੀ ਉਹਦੀ ਕਿ ਫਿਰ ਤੇਰੇ ਨਾਲ ਕੀ ਗੱਲਬਾਤ ਸੀ ਜੀ ਉਹਦੀ? ਨਹੀਂ ਜੀ ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ। ਅੱਛਾ, ਭਾਬੀ ਨੇ ਕਿਹਾ ਰੱਖਣਾ ਦੇ? ਨਹੀਂ ਜੀ ਉਹ ਕੀ ਸੋਚਦਾ ਸੀ? ਉਹ ਗਲਤ ਸੋਚ ਕੁੜੀ ਕਿੱਥੋਂ ਦੀ? ਕੁੜੀ ਕਿੱਥੋਂ ਦੀ ਹੈ? ਕੁੜੀ ਕਿੱਥੋਂ ਦੀ ਹੈ? ਅੱਥ ਕਿੱਥੋਂ ਦੀ? ਨਹੀਂ ਉਹ ਕੀ ਸੋਚਦਾ ਸੀ? ਅੱਗੇ ਅੱਗੇ ਮੱਲੇ ਦੀ ਨਹੀਂ ਉਹ ਸੋਚਦਾ ਕੀ ਸੀਗਾ? ਜੋ ਗਲਤ ਸੋਚਦਾ ਹੈ ਕਿ ਮੈਂ ਉਹਦੇ ਨਾਲ ਗੱਲ ਕਰਨਾ ਤਾਂ ਸਕੇ ਭਰਾਵਾਂ ਦੀ ਆਪਸ 'ਚ ਲੜਾਈ ਹੋਈ ਤੇ ਇੱਕ ਨੇ ਦੂਜੇ ਦੀ ਹੱਤਿਆ ਕਰਤੀ ਤੇ ਉਹਦੇ ਤਹਿਤ 105 BNS ਦਾ ਕੇਸ ਰਜਿਸਟਰ ਕੀਤਾ ਗਿਆ ਸੀ। ਤੋ ਡਿਊਰਿੰਗ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹ ਇੱਕ ਲੜਕੀ ਦਾ ਐਂਗਲ ਸਾਹਮਣੇ ਆਇਆ ਕਿ ਕਿਸੇ ਲੜਕੀ ਨਾਲ ਦੋਨਾਂ ਦੀ ਇਨਵੋਲਵਮੈਂਟ ਸੀ ਤਾਂ ਉਹਦੇ ਕਰਕੇ ਉਹਨਾਂ ਦੀ ਬਹਿਸ ਹੋਈ ਅਤੇ ਜਿਹੜੀ ਲੜਾਈ 'ਚ ਬਦਲ ਗਈ ਅਤੇ ਫਾਈਨਲੀ ਇੱਕ ਦੀ ਮੌਤ ਹੋ ਜਾਂਦੀ ਹੈ। ਤਾਂ ਜਿਹੜਾ ਦੋਸ਼ੀ ਸੀਗਾ ਉਹ ਫਿਰ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਤਾਂ ਸਾਡੀਆਂ ਜਿਹੜੀ ਆਰਟੀਫਿਸ਼ਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ, ਟੈਕਨੀਕਲ ਸੈੱਲ, CIA ਅਤੇ ਥਾਣੇ ਦੀ ਜਿਹੜੀ ਫੋਰਸ ਹੈ, ਸਾਡੇ SHO ਸਾਹਿਬ ਸਿਟੀ 1 ਮਨਜੀਤ ਸਿੰਘ, CIA ਇੰਚਾਰਜ ਜਿਹੜੇ ਆ ਸਾਡੇ, ਉਹਨਾਂ ਨੇ ਨਾਲ ਲੱਗ ਕੇ ਸਾਰਿਆਂ ਨੇ ਤਾਂ ਫਿਰ ਸਾਨੂੰ ਲੀਡ ਮਿਲੀ ਵੀ ਇਹ ਬਾਏ ਟ੍ਰੇਨ ਹਰਿਆਣਾ ਚੱਲਿਆ ਗਿਆ। ਤਾਂ ਹਰਿਆਣੇ ਫਿਰ ਭਵਾਨੀ ਉੱਥੇ ਲੋਕਲ CIA ਟੀਮਸ, RPF, GRP ਸਾਰਿਆਂ ਨਾਲ ਕੋਆਰਡੀਨੇਟ ਕਰਕੇ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਜਿਹੜਾ ਹੈਗਾ ਰਾਊਂਡ ਅਪ ਕੀਤਾ, ਅਰੈਸਟ ਕੀਤਾ ਹੈਗਾ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੀ, ਜਿਵੇਂ ਕੋਈ ਨਵਾਂ ਪੱਖ ਪਹਿਲੂ ਸਾਹਮਣੇ ਆਊਗਾ ਤਾਂ ਉਹ ਮੀਡੀਆ ਨਾਲ ਸ਼ੇਅਰ ਕੀਤਾ ਜਾਊਗਾ। ਅੱਛਾ, ਕਿਹਾ ਜਾ ਰਿਹਾ ਕਿ ਇਹਦੇ 'ਚ ਕੋਈ ਹਥਿਆਰ ਇਸਤੇਮਾਲ ਕੀਤਾ ਗਿਆ, ਕਿਸ ਤਰ੍ਹਾਂ ਦਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ? ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਤੋਂ ਤਾਂ ਇੱਟਾਂ ਪੱਥਰ ਨਾਲ ਹੀ ਇਹ ਜਿਹੜਾ ਹੈਗਾ ਵਾਰਦਾਤ ਹੋਈ ਜਾਪਦੀ ਹੈ, ਬਟ ਫਾਈਨਲੀ
ਡਿਊਰਿੰਗ ਰਿਮਾਂਡ ਜੋ ਵੀ ਉਹ ਇਨਕਸ਼ਾਫ ਕਰੂਗਾ ਦੋਸ਼ੀ, ਉਹਦੇ ਅਕੋਰਡਿੰਗ ਤੁਹਾਨੂੰ ਅਸੀਂ ਅੱਗੇ ਅਪਡੇਟ ਦੇ ਦਾਂਗੇ। ਅੱਛਾ, ਲੜਕੀ ਕੌਣ ਸੀਗੀ, ਲੜਕੀ ਦੀ ਕਿਸ ਤਰ੍ਹਾਂ ਇਸ ਐਂਗਲ ਵਿੱਚ ਫਿੱਟ ਬੈਠਦੀ ਹੈ, ਕਿਸ ਤਰ੍ਹਾਂ ਇਹ ਕੇਸ ਦੇ ਅੰਦਰ ਇਨਵੋਲਵ ਹੁੰਦੀ ਹੈ, ਕੀ ਇਹ ਪੂਰਾ ਮੈਟਰ ਕੀ ਹੈ ਲੜਕੀ ਵਾਲਾ? ਇਹ ਬਹੁਤ ਪ੍ਰੀਮੈਚਿਓਰ ਸਟੇਜ ਹੈ ਇਸ ਬਾਰੇ ਕਮੈਂਟ ਕਰਨ ਦੀ, ਤੋ ਇਹ ਸਾਨੂੰ ਇੱਕ ਸਲਾਈਟ ਇੰਡੀਕੇਸ਼ਨ ਹੈ ਕਿ ਇੱਦਾਂ ਦਾ ਹੈਗਾ ਐਂਗਲ, ਤੋ ਉਹਦੇ 'ਤੇ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਇਹ ਵਾਰਦਾਤ ਕਦੋਂ ਹੋਈ ਸੀਗੀ ਅਤੇ ਉਸ ਤੋਂ ਬਾਅਦ ਕਿੰਨੇ ਘੰਟਿਆਂ ਬਾਅਦ ਜਿਹੜੀ ਪੁਲਿਸ ਨੇ ਕਾਮਯਾਬੀ ਹਾਸਲ ਹੋਈ ਹੈ ਕਤਲ ਨੂੰ? ਸਾਡੇ ਕੋਲ ਕੱਲ੍ਹ ਅਰਲੀ ਮਾਰਨਿੰਗ ਇਹ ਆਈ ਸੀ ਇਨਫੋਰਮੇਸ਼ਨ, ਤਾਂ 18 ਘੰਟੇ ਦੇ ਵਿੱਚ ਅਸੀਂ ਇਹਨੂੰ ਸੋਲਵ ਕਰਕੇ ਅਕਿਊਜ਼ ਨੂੰ ਅਰੈਸਟ ਕਰ ਲਏ ਸੀ। ਵਾਰਦਾਤ ਕਰਨ ਤੋਂ ਬਾਅਦ ਸਿੱਧਾ ਸਟੇਸ਼ਨ 'ਤੇ ਗਿਆ ਜਾਂ ਕਿਤੇ ਘਰੇ ਜਾਂ ਕਿਤੇ ਹੋਰ ਥਾਂ 'ਤੇ ਰੁਕਿਆ ਸੀਗਾ? ਇਹ ਹਲੇ ਇਹਦੇ ਬਾਰੇ ਡੂੰਘਾਈ ਨਾਲ ਪੁੱਛ ਗਿੱਛ ਕਰਾਂਗੇ ਤਾਂ ਸ਼ਾਇਦ ਕੋਈ ਹੋਰ ਵੀ ਗੱਲ ਸਾਹਮਣੇ ਆਵੇ, ਬਟ ਇਹ ਜਾਪਦਾ ਵੀ ਇੱਥੋਂ ਇਹ ਸਿੱਧਾ ਟ੍ਰੇਨ 'ਤੇ ਹੀ ਜਿਹੜਾ ਹੈਗਾ ਫਰਾਰ ਹੋਇਆ।